गुरु सतनाम करता पुरख निर्भउ निर्वैर अकाल मूरत अजूनी सैभं गुर प्रसाद जप आदि सच जुगाद सच है पी सच नानक होसी पी सच सज्जन सच्चा पात साहु सिर साहंद साहु जिस पास बैठिया सोहिया सबना दा विसाहु परम सन्मान जोग गुरु रूप गुरु खालसा सतसंग जी वाहिगुरु जी का खालसा वाहिगुरु जी की फतेह। आप सरबत संगतां बहुत बहुत वड्डियां भागां वाले हो कि अपने जीवन विच आपां सिख पंथ दियां बहुत ही शताब्दियां दे दर्शन कीते आ, हाजरियां भरियां हन और आपां हुण तो लगभग 15 दिनां दे विच विच गरीब नवाज सतगुरु धन धन सतगुरु श्री गुरु नानक देव सच्चे पातशाह महाराज जी दे 550 साल अवतार गुरपुरब की शताब्दी मनाउण जा रहे हाँ। ये साढ़े लिए बहुत वड्डा सुभागा भरिया समा आ रहा है। सिख जगत ने धन श्री गुरु नानक देव सच्चे पातशाह महाराज जी के समय तो लैके बहुत वड्डा संघर्ष किया है। गरीब नवाज मेरे सतगुरु श्री गुरु नानक देव सच्चे पातशाह जी ने बाबे तारे चार चक नौ खंड पृथ्वी सच्चा ढोआ गुरमुख कल विच प्रगट होआ दुनिया दियां चौं कुंटां दे विच पैदल चल के इस धरती नूं पवित्र भी कीता इस लुकाई नूं तारिया भी और जिथे जिथे सतगुरु जी ने चरण पाए जिथे बाबा पैर धरै पूजा आसन थापन सोआ उत्थे उत्थे सतगुरु जी दे इतिहासक स्थान पूजा करन वाले स्थान नमस्कार करन वाले स्थान धार्मिक सिखी दे केंद्र स्थापित होए जिन्हां नूं भाई गुरदास जी दे कथन मुताबक घर घर अंदर धर्मशाल होवै कीर्तन सदा वसोआ जिन्हां नूं धर्मशाला कहा जांदा सी और इसे धर्मशाला नूं सतगुरु ने गुरुद्वारा साहिब जी का नाम दिता। सो ऐसे महान दुनिया विच अज भी सतगुरु जी दे इतिहासक स्थान हन जिन्हां धरतियां दे उत्ते सिखां दी वसों नहीं उन्हां थावां ते भी मेरे सतगुरु जी दे अस्थानां दी पूजा हो रही है सन्मान हो रहा क्योंकि तू साझा साहिब आप हमारा सतगुरु जी सुमटी लुकाई दे संसार दे जगत गुरु सतगुरु सन। भाई गुरदास जी ने बड़ा सुंदर जिक्र किया है मेरे सच्चे पातशाह जी बाबत जाहर पीर जगत गुरु बाबा दुनिया विच पहले ऐसे सतगुरु श्री गुरु नानक देव जी महाराज सतगुरु होए जिन्हां नूं मुसलमानां ने अपने पीर करके पूजिया और बाकी दे धर्मां ने हिंदू धर्म ने जिन्हां नूं गुरु जाण के पूजा कीती किसे धर्म दे रहबर इक्को धर्म लई होए है। बल्कि मैं जे बहुत डंगियाई दी विचार करां तो सात संग जी कई वेरी देखिया इको धर्म विच इको जी उन्हां दे वख वख अवतार होए पर जेड़े अवतार दी पूजा एक ने एक मनू मनन वालिया ने कीती दूसरिया ने उहदी पूजा नहीं कीती। शिव पुराण पढ़ लो उहदे विच भगवान शिव दी शंकर दी महिमा है। विष्णु जी का नाम तक नहीं उन्हां दी पूजा करन दा कोई संकल्प नहीं
और विष्णु जी की पूजा करने वाले शंकर जी की पूजा नहीं करते। इस करके राम नूं मनण वाले कृष्ण नूं मनण वाले वह कदे शिव की पूजा नहीं करते हैं। इत्थों तक दा आपसी बखरेवा नज़र मारिया दिखाई दंदा रहो विचार, पर ऐसे सतगुरु गुरु नानक साहब जी सतगुरु होए जिन्हां नूं हिंदुआ ने भी मुसलमाना ने भी जैनिया ने भी योगियों ने भी सन्यासियों ने बोधिया ने सारे फिरकिया ने और सारे धर्मां ने जिन्हां दी पूजा की। और साध संगत जी सतगुरु जी ने चारे उदासियों तो उपरंत सिखी का महान केंद्र ज्योति जोत समाउण तो पहला श्री करतारपुर साहिब जी की धरती ते स्थापित किया, जिथे रह के सतगुरु जी ने गुरु पंथ की महान मर्यादा की दात सानू बख्शिश की, और जिथे रह के सतगुरु जी ने तिने जिहड़े उपदेश सुल्तानपुर साहब जी की धरती तो बख्शिश किए सन, किरत करो नाम जपो वंड के छको, ये तिना साकार रूप दे विच जे आपा देखते हाँ तो करतारपुर साहब की धरती तो सानू नज़र आउंदा। हत्थी खेतियां भी कीतियां और रावी दरिया के पोह माघ के महीनों के जदों पानी उत्ते बर्फ भी जम जाती है, रावी दरिया के गल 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 पानी विच खलो के नाम भी जपया, तप भी किया और किरत करके लंगर ला के वंड के भी छकिया, वह महान सिखी का केंद्र स्थापन किया। फिर धन गुरु अंगद देव जी ने खडूर साहब न सिखी का केंद्र स्थापन किया, धन गुरु अमरदास जी ने श्री गोविंदवाल साहिब जी ने, और चौथे पातशाह धन श्री गुरु रामदास साहब जी ने श्री अमृतसर साहिब जी ने सिखी का केंद्र सिखी के धुरों धुरे वजों उस दी स्थापना की, और मीरी पीरी के मालिक धन गुरु हरगोबिंद साहिब जी ने श्री अकाल तख्त साहब की सिरजना करके उत्थों मीरी पीरी का सिद्धांत सानू बख्शिया, और धन गुरु हर राय साहब सच्चे पातशाह जी ने कीरतपुर साहब जी की वह महान धरती जिथे धन श्री गुरु नानक देव साहब जी ने चरण पाए और उस नगरी नूं सतगुरु जी ने सिखी दे केंद्र वजों स्थापित किया। इस तरह अठवें पातशाह जी ने वख वख स्थानां नूं सिखी दे केंद्र बनाया, कीरतपुर साहब तो लैके दिल्ली तक दे सतगुरु जी का इतिहास पढ़िया जाए। नौवें गुरदेव जी ने श्री आनंदपुर साहब की धरती मुल खरीद के उत्थे महान सिखी का केंद्र आप स्थापन किया, और दसम पिता जी ने जिथों सानू खंडे बाटे दे अमर की दात बख्शी और पौंटा साहब वर्गे स्थान सिखी दे केंद्र बनाए सतगुरु जी ने। सो ये केंद्र बनाउण दी मर्यादा कह लो, परंपरा कह लो, पूर्ने कह लो, ये गुरु साहब जी दे समय तो गुरु काल तो टली है। इस तो अगे बेड़ियां जिहड़ियां सिख संस्थावां सतगुरु जी ने आप स्थापित कीतियां उन्हां दे भी वख वख केंद्र इस धरती ते सुभायमान होए, और जिथों सिखी दे प्रचार प्रसार की लहर चली। मैं विस्थार विच नहीं जाना, सिंह साहब जी भी पहुँच चुके हैं और सत्कारयोग ज्ञानी सरबजीत सिंह जी लुधियाने वाले प्रसिद्ध सिख विद्वान उन्होंने दे भी तुसी दर्शन ते अमोलक बचन सुनने या दर्शन करने है। सो साध संगत जी ये दमदमी टकसाल का जिहड़ा मुख केंद्रीय स्थान है गुरद्वारा गुरदर्शन प्रकाश मेहता, इस पावन अस्थान तो 50 साल सिख पंथ लई बहुत वड्डे तो वड्डे कार्ज होए है, और सिख पंथ लई बहुत वड्डी सिख कौम की चढ़दी कला लई इत्थों लहर आरंभ हुई, और इस नगर विच
ਸਭ ਤੋਂ ਪਹਿਲਾਂ ਦਮਦਮੀ ਟਕਸਾਲ ਦੇ 11ਵੇਂ ਮੁਖੀ ਪੰਥ ਰਤਨ ਬ੍ਰਹਮ ਗਿਆਨੀ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਇਸ ਨਗਰ ਵਿੱਚ ਆਇਆ ਕਰਦੇ ਸਨ ਔਰ ਗੁਰਦੁਆਰਾ ਸਿੰਘ ਬੇਲਾ ਜੋ ਬਾਬਾ ਬਕਾਲਾ ਸਾਹਿਬ ਤੋਂ ਬਟਾਲਾ ਰੋਡ 'ਤੇ ਇੱਥੋਂ ਥੋੜ੍ਹੀ ਦੂਰ 'ਤੇ ਸਥਾਨ ਹੈ ਜਿੱਥੇ ਕਦੇ ਗਦਰੀ ਬਾਬਿਆਂ ਦਾ ਵੀ ਮਾਝੇ ਦਾ ਪ੍ਰਸਿੱਧ ਕੇਂਦਰ ਸੀ ਮੁੱਖ ਕੇਂਦਰ ਸੀ ਉਸ ਅਸਥਾਨ ਨੂੰ ਕੇਂਦਰ ਵਜੋਂ ਸਤ ਮਹਾਂਪੁਰਖਾਂ ਨੇ ਸਾਰੇ ਮਾਝੇ ਵਿੱਚ ਵਿਚਰ ਵਿਚਰ ਕੇ ਪੈਦਲ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਔਰ ਉਹਨਾਂ ਮਹਾਂਪੁਰਖਾਂ ਤੋਂ ਉਪਰੰਤ ਦਮਦਮੀ ਟਕਸਾਲ ਦੇ 12ਵੇਂ ਮੁਖੀ ਸੱਚਖੰਡ ਵਾਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤਾਂ ਇਸ ਧਰਤੀ ਨਾਲ ਕਹਿ ਲਓ ਇਸ ਇਲਾਕੇ ਨਾਲ ਜਾਂ ਸੰਗਤ ਨਾਲ ਕਿ ਉਹਨਾਂ ਨੇ ਅਖੀਰਲੇ ਸਵਾਸ ਵੀ ਆਪਣੇ ਇਸੇ ਅਸਥਾਨ 'ਤੇ ਲਏ ਭਾਵ ਇੱਥੇ ਹੀ ਉਹਨਾਂ ਨੇ ਸੱਚਖੰਡ ਪਿਆਨਾ ਕੀਤਾ ਔਰ ਉਸ ਤੋਂ ਬਾਅਦ ਮਹਾਂਪੁਰਖ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਨੇ ਇਹ ਸਾਰਾ ਸਥਾਨ ਆਪ ਲੱਕ ਬੰਨ ਕੇ ਸਾਰੀ ਸੇਵਾ ਉਹਨਾਂ ਦੇ ਹੱਥੀ ਹੋਈ ਇਹ ਸਾਰਾ ਹੈੱਡਕੁਆਟਰ ਵਿਸ਼ਵ ਦੇ ਵਿੱਚ ਜਿਹੜਾ ਅੱਜ ਦਮਦਮੀ ਟਕਸਾਲ ਦੇ ਮੁੱਖ ਕੇਂਦਰੀ ਧੁਰੇ ਵਜੋਂ ਇਹ ਹੈੱਡਕੁਆਟਰ ਜਾਣਿਆ ਜਾਂਦਾ ਹੈ ਇਹ ਸਾਰੀ ਘਾਲਣਾ ਮਹਾਨ ਕੁਰਬਾਨੀ ਮਹਾਨ ਦੇਣ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਦੀ ਹੈ ਫਿਰ ਸਾਧ ਸੰਗਤ ਜੀ ਇਸ ਅਸਥਾਨ ਵਿੱਚ ਦੇਖੋ ਤੁਸੀਂ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਆਪਣੇ ਸੀਸ ਉੱਤੇ ਟੋਕਰੀਆਂ ਢੋਈਆਂ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਹੱਥੀਂ ਸੇਵਾ ਕਰਦੇ ਰਹੇ ਔਰ 13 ਅਪ੍ਰੈਲ 1978 ਦੇ ਸਾਕੇ ਵਿੱਚ ਦਮਦਮੀ ਟਕਸਾਲ ਵਜੋਂ 13 ਸਿੰਘਾਂ ਵਿੱਚ ਅਗਵਾਈ ਕਰਨ ਵਾਲੇ ਸਿੰਘਾਂ ਵਿੱਚ ਇੱਕ ਪਾਸੇ ਭਾਈ ਫੌਜਾ ਸਿੰਘ ਜੀ ਦੂਜੇ ਪਾਸੇ ਫੌਜੀ ਰਣਵੀਰ ਸਿੰਘ ਜੀ ਜੋ ਵੱਡੇ ਮਹਾਂਪੁਰਖਾਂ ਤੋਂ ਜਥੇ ਵਿੱਚ ਆਏ ਹੋਏ ਸਨ ਇਸ ਅਸਥਾਨ ਦੇ ਉਹਨਾਂ ਨੂੰ ਪਹਿਲੇ ਜਥੇਦਾਰ ਵੀ ਥਾਪਿਆ ਹੋਇਆ ਸੀ ਸਾਧ ਸੰਗਤ ਜੀ ਅਸਥਾਨਾਂ ਦਾ ਪ੍ਰਬੰਧ ਚਲਾਉਣ ਲਈ ਜ਼ਿੰਮੇਵਾਰੀ ਮੁਖੀ ਵੱਲੋਂ ਅੱਗੇ ਸਿੰਘਾਂ ਨੂੰ ਦਿੱਤੀ ਜਾਂਦੀ ਹੈ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਆਪ ਜਥੇਬੰਦੀ ਦੇ ਮੁਖੀ ਸਨ ਵਿਚਰ ਵਿਚਰ ਕੇ ਬਾਹਰ ਗੁਰਮਤਿ ਦਾ ਪ੍ਰਚਾਰ ਕਰਦੇ ਸਨ ਪਰ ਇੱਥੋਂ ਦਾ ਪ੍ਰਬੰਧ ਚਲਾਉਣ ਲਈ ਫੌਜੀ ਰਣਵੀਰ ਸਿੰਘ ਜੀ ਨੂੰ ਉਹਨਾਂ ਨੇ ਨਿਯਤ ਕੀਤਾ ਹੋਇਆ ਸੀ ਔਰ ਉਹਨਾਂ ਨੇ ਦੇਹਧਾਰੀ ਗੁਰੂ ਡੰਮ ਦੇ ਖਿਲਾਫ਼ ਸਭ ਤੋਂ ਪਹਿਲਾਂ 13 ਅਪ੍ਰੈਲ 1978 ਦੇ ਸਾਕੇ ਵਿੱਚ ਜਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦੀ ਦਿੱਤੀ ਔਰ ਫਿਰ ਦੂਸਰੇ ਜਥੇਦਾਰ ਸ਼ਹੀਦ ਬਾਬਾ ਠਾਰਾ ਸਿੰਘ ਜੀ ਜਿਨ੍ਹਾਂ ਦੀ ਜੂਨ 84 ਦੇ ਸਾਕੇ ਵਿੱਚ ਸ਼ਹੀਦੀ ਹੋਈ ਉਹਨਾਂ ਨੇ ਇੱਥੋਂ ਦੀਆਂ ਸਾਰੀਆਂ ਸੇਵਾਵਾਂ ਮਹਾਂਪੁਰਖਾਂ ਦੀ ਅਗਵਾਈ ਵਿੱਚ ਨਿਭਾਈਆਂ ਔਰ ਇਸ ਅਸਥਾਨ 'ਤੇ ਦਮਦਮੀ ਟਕਸਾਲ ਦੇ 14ਵੇਂ ਮੁਖੀ ਵਜੋਂ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਦਸਤਾਰਬੰਦੀ ਔਰ ਚੋਣ ਹੋਈ ਔਰ 22 ਸਾਲ 1984 ਦੇ ਸਾਕੇ ਤੋਂ ਬਾਅਦ ਮਹਾਂਪੁਰਖਾਂ ਦੀ ਸ਼ਹੀਦੀ ਤੋਂ ਉਪਰੰਤ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਖਾਲਸਾ ਜੀ ਨੇ ਇਸ ਅਸਥਾਨ 'ਤੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਮੈਂ ਉਹ ਦਿਨ ਵੀ ਦੇਖੇ ਹੈ ਜਦੋਂ ਇੱਕ ਇੱਕ ਦਿਨ ਵਿੱਚ ਇੱਥੇ 24-24 ਘੰਟਿਆਂ ਵਿੱਚ 10 ਤੋਂ ਲੈ ਕੇ 13-13 ਹਜ਼ਾਰ ਮਾਈ ਭਾਈ ਰੋਜ਼ ਅੰਮ੍ਰਿਤ ਛਕਦੇ ਸਨ ਔਰ ਉਹਨਾਂ ਦਿਨਾਂ ਵਿੱਚ ਸਾਧ ਸੰਗਤ ਜੀ ਹਫ਼ਤੇ ਵਿੱਚ 2-2 3-3 ਵਾਰੀ ਇੱਥੇ ਅੰਮ੍ਰਿਤ ਸੰਚਾਰ ਹੋਇਆ ਕਰਦਾ ਸੀ ਔਰ ਇਹ ਗੁਰਦੁਆਰਾ ਸਾਹਿਬ ਦਾ ਅੰਦਰਲਾ ਬਰਾਂਡਿਆਂ ਦਾ ਉਤਲਾ ਸਾਰਾ ਹਿੱਸਾ ਅੰਮ੍ਰਿਤ ਵਿਲਾਖੀ ਸੰਗਤਾਂ ਦੇ ਨਾਲ ਅੰਮ੍ਰਿਤ ਪਾਨ ਕਰਨ ਵਾਲਿਆਂ ਨਾਲ ਹੀ ਭਰਿਆ ਹੋਇਆ ਕਰਦਾ ਸੀ ਭਾਵ ਐਡੀ ਵੱਡੀ ਸਿੱਖੀ ਦੀ ਲਹਿਰ ਇਸ ਅਸਥਾਨ ਤੋਂ ਚੱਲੀ ਔਰ 22 ਸਾਲ ਮਹਾਂਪੁਰਖ ਇਸ ਅਸਥਾਨ 'ਤੇ ਸੇਵਾ ਕਰਦੇ ਰਹੇ ਇਸ ਅਸਥਾਨ ਨੇ ਸਿੱਖ ਜਗਤ ਨੂੰ ਬਹੁਤ ਵੱਡੇ ਕੌਮ ਦੇ ਸ਼ਹੀਦ ਦਿੱਤੇ ਹੈ ਜੂਨ 84 ਦੇ ਵਿੱਚ ਸ਼ਹੀਦ ਹੋਣ ਵਾਲੇ ਸਾਰੇ ਸਿੰਘ ਇਸ ਅਸਥਾਨ 'ਤੇ ਰਹਿ ਕੇ ਗੁਰਮਤਿ ਦੀ ਵਿੱਦਿਆ ਪੜ੍ਹਦੇ ਰਹੇ ਉਹਨਾਂ ਨੇ ਆਪਣੇ ਸੀਸ ਉੱਤੇ ਟੋਕਰੀਆਂ ਢੋ ਕੇ ਇਹ ਅਸਥਾਨ ਬਣਾਇਆ ਔਰ ਅਖੀਰ ਜੂਨ 84 ਵਿੱਚ ਜਾ ਕੇ ਆਪਣਾ ਸਰੀਰ ਵੀ ਉਹਨਾਂ ਨੇ ਕੌਮ ਦੇ ਲੇਖੇ ਲਾ ਦਿੱਤਾ ਜੇ ਇਹ ਸਦੀ ਦੀ ਗੱਲ ਕਰੀਏ
ਤਾਂ ਜਿੰਨੇ ਇਸ ਅਸਥਾਨ ਤੋਂ ਕੌਮ ਨੂੰ ਸ਼ਹੀਦ ਮਿਲੇ ਆ, ਕਿਸੇ ਹੋਰ ਜਗ੍ਹਾ ਤੋਂ ਕੌਮ ਨੂੰ ਸ਼ਹੀਦ ਨਹੀਂ ਮਿਲੇ, ਜਿੰਨੇ ਕੌਮ ਦੇ ਵਿਦਵਾਨ, ਰਾਗੀ, ਢਾਡੀ, ਕਥਾ ਵਾਚਕ, ਪ੍ਰਚਾਰਕ ਇੱਥੋਂ ਪੈਦਾ ਹੋਏ ਹੈ, ਕਿਸੇ ਸੰਸਥਾ ਦੇ ਵਿੱਚ ਇੰਨੇ ਰਾਗੀ ਢਾਡੀ ਇੰਨੇ ਰਾਗੀ ਗੁਰਬਾਣੀ ਦੇ ਸ਼ੁੱਧ ਅਖੰਡ ਪਾਠੀ ਕਥਾ ਵਾਚਕ ਨਹੀਂ ਕਿਤੋਂ ਪੈਦਾ ਹੋਏ। ਜਦੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਦਾ ਇੱਥੇ ਦੁਸਹਿਰਾ ਮਨਾਇਆ ਗਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਜੀ ਟੌੜਾ ਨੇ ਇੱਕ ਗੱਲ ਇੱਥੇ ਆਖੀ ਸੀ ਲੱਖਾਂ ਦੇ ਇਕੱਠ ਵਿੱਚ। ਉਹ ਕਹਿਣ ਲੱਗਾ ਕਿ ਸ਼੍ਰੋਮਣੀ ਕਮੇਟੀ ਦੀ ਵੀ ਬਹੁਤ ਵੱਡੀ ਸਿੱਖ ਜਗਤ ਲਈ ਸੇਵਾ, ਮੈਂ ਉਹਦਾ ਨਿਮਾਣਾ ਸੇਵਾਦਾਰ ਹੈ, ਪਰ ਖਾਲਸਾ ਜੀ ਮੈਂ ਅੱਜ ਇੱਕ ਗੱਲ ਬੜੇ ਮਾਣ ਨਾਲ ਕਹਿ ਰਿਹਾ ਕਿ 80 ਸਾਲ ਵਿੱਚ ਸਿੱਖ ਜਗਤ ਦੀ ਕੋਈ ਵੱਡੀ ਤੋਂ ਵੱਡੀ ਸੰਸਥਾ ਸਮੇਤ ਸ਼੍ਰੋਮਣੀ ਕਮੇਟੀ ਦੇ ਪੰਥ ਦੀ ਇੰਨੀ ਸੇਵਾ ਨਹੀਂ ਕਰਕੇ ਗਈ ਜਿੰਨੀ 8 ਸਾਲਾਂ 'ਚ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਜੀ ਨੇ ਪੰਥ ਦੀ ਸੇਵਾ ਕੀਤੀ। ਸੋ ਸਾਧ ਸੰਗਤ ਜੀ, ਇਹ ਦੇਣ ਹੈ ਇਸ ਅਸਥਾਨ ਦੀ, ਇੱਥੋਂ ਕੌਮ ਦੇ ਵਿਦਵਾਨ ਪੈਦਾ ਹੋਏ, ਸ਼ਹੀਦ ਪੈਦਾ ਹੋਏ, ਪਰਉਪਕਾਰੀ ਪੈਦਾ ਹੋਏ, ਗੁਰਮੁਖ ਗੁਰਸਿੱਖ ਨਾਮ ਅਭਿਆਸੀ ਪੈਦਾ ਹੋਏ, ਔਰ ਸਤਿਗੁਰੂ ਜੀ ਦੀ ਕਿਰਪਾ ਬਣੀ ਰਹੇ, ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੱਥ ਰਹੇ। ਤੁਸੀਂ ਸੰਗਤ ਅਰਦਾਸ ਕਰੋ ਕਿ ਇਸ ਅਸਥਾਨ ਤੋਂ ਸਦਾ ਹੀ ਕੌਮ ਦੀ ਚੜ੍ਹਦੀ ਕਲਾ ਲਈ ਪੰਥ ਦੀ ਸੇਵਾ ਦੀ ਲਹਿਰ ਚੱਲਦੀ ਰਹੇ, ਔਰ ਦਮਦਮੀ ਟਕਸਾਲ ਦਾ ਤਿਲ ਫੁੱਲ ਪੰਥ ਦੀ ਸੇਵਾ ਦੇ ਵਿੱਚ ਹਮੇਸ਼ਾ ਪੈਂਦਾ ਰਹੇ। ਇਹ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ ਹਨ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਆਪ ਸਾਰਾ ਇਲਾਕਾ, ਦੂਰੋਂ ਦੂਰੋਂ ਸੰਗਤ ਜੁੜੇ ਬੈਠੇ ਹੋ, ਤੁਹਾਨੂੰ 50 ਸਾਲੇ ਸਥਾਪਨਾ ਦਿਹਾੜੇ 'ਤੇ ਅੱਜ ਇੱਥੇ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ। 50 ਸਾਲ ਤੋਂ ਪਹਿਲਾਂ ਜਦੋਂ ਇੱਥੋਂ ਦਾ ਨਜ਼ਾਰਾ ਆਪਾਂ ਆਪਣੀਆਂ ਅੱਖਾਂ ਅੱਗੇ ਲਿਆਵਾਂਗੇ, ਉਦੋਂ ਛੱਪੜ ਦੇ ਕਿਨਾਰੇ ਇੱਕੋ ਹੀ ਕਾਰੇ ਬਾਬਾ ਭਾਨ ਸਿੰਘ ਜੀ ਦਾ ਸੀ, ਜਿਸ ਵਿੱਚ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਦਾ ਉਤਾਰਾ, ਔਰ ਆਲੇ ਦੁਆਲੇ ਸਾਧ ਸੰਗਤ ਜੀ ਇਸ ਨਗਰ ਦੀ ਵਸੋਂ ਤੋਂ ਇਲਾਵਾ ਹੋਰ ਕੁਝ ਦਿਖਾਈ ਨਹੀਂ ਦਿੰਦਾ ਸੀ। ਔਰ ਅੱਜ ਤੁਸੀਂ ਦੇਖੋ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਨੇ ਇਹ ਸਭ ਤੋਂ ਵੱਡਾ ਇੱਥੇ ਛੱਪੜ ਪੂਰ ਕੇ, ਲਗਭਗ 2.5-3 ਏਕੜ ਦਾ 25 ਫੁੱਟ ਡੂੰਘਾ ਛੱਪੜ ਪੂਰ ਕੇ, ਔਰ ਰਾਤ ਦਿਨ ਮੁਸ਼ਕਤ ਕਰਕੇ, ਜਿਹੜਾ ਕੰਮ ਕਦੇ 10-20 ਸਾਲਾਂ ਵਿੱਚ ਹੋਣ ਵਾਲਾ ਸੀ, ਬਲਕਿ ਮਹਾਂਪੁਰਖਾਂ ਨੇ 3 ਸਾਲਾਂ ਦੇ ਵਿੱਚ ਇਹ ਅਸਥਾਨ ਦਾ ਉੱਪਰਲਾ ਲੈਂਟਰ ਪਾ ਕੇ ਸਤਿਗੁਰੂ ਜੀ ਦਾ ਇੱਥੇ ਪ੍ਰਕਾਸ਼ ਕਰ ਦਿੱਤਾ ਸੀ। ਔਰ ਇਹ ਦਮਦਮੀ ਟਕਸਾਲ ਦੇ ਸਿੰਘਾਂ ਦੀ, ਜਥੇ ਦੇ ਸਿੰਘਾਂ ਦੀ ਨੇਕ ਕਮਾਈ ਨਾਲ 80% ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਕਿਹਾ ਕਰਦੇ ਕਿ 80% ਜਥੇ ਦੇ ਸਿੰਘਾਂ ਦੀ ਮਾਇਆ ਨਾਲ, ਉਹਨਾਂ ਦੀ ਮੁਸ਼ਕਤ ਨਾਲ ਇਹ ਅਸਥਾਨ ਬਣਿਆ। ਐਡੀ ਵੱਡੀ ਘਾਲਣਾ ਮਹਾਂਪੁਰਖਾਂ ਨੇ ਰਾਤ ਦਿਨ ਘਾਲੀ। ਸੋ ਸਾਧ ਸੰਗਤ ਜੀ, ਇਸ ਜਿਹੜਾ ਮਹਾਂਪੁਰਖਾਂ ਨੇ ਇੱਥੇ ਗੁਰਮਤਿ ਕੀਰਤਨ ਵਿਦਿਆਲਾ ਬਣਾਇਆ, ਉਹਦੇ ਵਿੱਚ ਭਾਈ ਸਾਹਿਬ ਭਾਈ ਗਿਆਨ ਸਿੰਘ ਜੀ ਅਲਮਸਤ ਸਭ ਤੋਂ ਪਹਿਲੇ ਇਸ ਵਿਦਿਆਲੇ ਦੇ ਪ੍ਰਿੰਸੀਪਲ ਰਹੇ। ਅੱਜ ਕਿਤੇ ਉਹਨਾਂ ਦਾ ਕੀਰਤਨ ਸੁਣੋ, ਸਿੱਖ ਪੰਥ ਨੇ ਉਹਨਾਂ ਨੂੰ ਸਿੱਖ ਕੌਮ ਦਾ ਗੰਧਰਵ ਵਜੋਂ ਮਾਣ ਦਿੱਤਾ ਹੋਇਆ ਸੀ। ਐਡਾ ਵੱਡਾ ਗੁਰੂ ਘਰ ਦਾ ਮਹਾਨ ਰਾਗੀ ਔਰ ਰਾਗਾਂ ਦਾ ਗਿਆਤਾ ਸਾਨੂੰ ਅੱਜ ਤੱਕ ਨਹੀਂ ਮਿਲਿਆ। ਤੁਸੀਂ ਕਿਤੇ ਉਹਨਾਂ ਦੀਆਂ ਕੈਸਟਾਂ ਕੱਢ ਕੇ ਯੂਟਿਊਬ ਤੋਂ ਵੇਖਿਓ। ਸਾਧ ਸੰਗਤ ਜੀ, ਸਰ ਭਾਈ ਸਾਹਿਬ ਭਾਈ ਗਿਆਨ ਸਿੰਘ ਜੀ ਅਲਮਸਤ ਪਹਿਲੇ ਪ੍ਰਿੰਸੀਪਲ ਸਨ ਇੱਥੋਂ ਦੇ ਵਿਦਿਆਲੇ ਦੇ, ਔਰ ਇੱਥੋਂ ਦੇ ਭਾਈ ਤਰਲੋਕ ਸਿੰਘ ਜੀ ਜੋੜੀ ਵਾਲੇ ਜਿਹੜੇ ਇਸ ਵਿਦਿਆਲੇ ਵਿੱਚੋਂ ਸਿੱਖਿਆ ਲੈਂਦੇ ਰਹੇ ਕੀਰਤਨ ਦੀ, ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਕਿਸੇ ਸਮੇਂ। ਬਹੁਤ ਵੱਡੇ ਵੱਡੇ ਕੌਮ ਦੇ ਰਾਗੀ ਇੱਥੇ ਪੈਦਾ ਹੋਏ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਮਹਾਨ ਕਿਰਪਾ ਹੈ, ਆਪ ਸਾਰੀਆਂ ਸੰਗਤਾਂ ਬੜੀ ਸ਼ਰਧਾ ਨਾਲ ਹਾਜ਼ਰੀਆਂ ਭਰ ਰਹੇ ਹੋ। ਕੱਲ੍ਹ ਨੂੰ ਲਗਭਗ ਆਪਾਂ 9 ਵਜੇ ਇੱਥੇ ਸਾਰੇ ਸਮਾਗਮ ਦੀ ਸਮਾਪਤੀ ਕਰਾਂਗੇ। 8:15 ਵਜੇ 8:20 'ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆਰੰਭ ਹੋ ਜਾਣਗੇ, ਔਰ ਭੋਗਾਂ ਦੇ ਸਮੇਂ ਵੀ ਸਾਰਿਆਂ ਨੇ ਵੱਧ ਚੜ੍ਹ ਕੇ ਆਉਣਾ। ਫਿਰ 9 ਤੋਂ 10
ਰਾਗੀ ਭਾਈ ਰਣਜੀਤ ਸਿੰਘ ਜੀ ਦਾ ਜਥਾ ਬਾਹਰਲੇ ਪੰਡਾਲ ਵਿੱਚ ਕੀਰਤਨ ਕਰੇਗਾ। ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥੇ ਭਾਈ ਕਰਨੈਲ ਸਿੰਘ ਜੀ ਰਣੀ ਕਿ ਉਹ ਇੱਕ ਘੰਟਾ ਕੀਰਤਨ ਕਰਨਗੇ। ਫਿਰ ਕਥਾ ਹੋਏਗੀ ਸਿੱਖ ਪੰਥ ਦੇ ਪ੍ਰਸਿੱਧ ਸਿੰਘ ਸਾਹਿਬਾਨ ਮਹਾਂਪੁਰਖ ਵਿਦਵਾਨ ਰਾਗੀ ਕਥਾ ਵਾਚਕ ਔਰ ਇਸੇ ਤਰ੍ਹਾਂ ਕਵੀਸ਼ਰੀ ਜਥੇ ਪਹੁੰਚ ਰਹੇ ਹੈ। ਸਮੇਂ ਸਿਰ ਸਾਰੀਆਂ ਸੰਗਤਾਂ ਨੇ ਕੱਲ੍ਹ ਨੂੰ ਪਹੁੰਚ ਕੇ ਹਾਜ਼ਰੀਆਂ ਭਰਨੀਆਂ ਔਰ ਸੇਵਾ ਕਰਕੇ ਵੀ ਆਪਣਾ ਜੀਵਨ ਸਫਲ ਕਰਨਾ। ਮੈਂ ਆਪਣੇ ਸਮੇਂ ਨੂੰ ਸੰਕੋਚਦਾ ਹੋਇਆ ਇੱਥੇ ਖਿਮਾ ਦਾ ਜਾਟਕ ਹਾਂ। ਸਨਮਾਨਯੋਗ ਸਿੰਘ ਸਾਹਿਬ ਗਿਆਨੀ ਸੁਖਜਿੰਦਰ ਸਿੰਘ ਜੀ ਜੋ ਮੇਰੇ ਸੱਜੇ ਹੱਥ ਬੈਠੇ ਹੈ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਿੰਘ ਸਾਹਿਬ ਹੋਣ ਦਾ ਜਿਨ੍ਹਾਂ ਨੂੰ ਮਾਣ ਹੈ। ਮੈਂ ਵੇਖਿਆ ਬਾਬਾ ਜੀ ਦੇ ਸਮੇਂ ਸਿੰਘ ਸਾਹਿਬ ਜੀ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਵੀ ਲੱਗਦੇ ਰਹੇ ਔਰ ਜਦੋਂ ਆਪਣੇ ਸੱਜੇ ਪਾਸੇ ਉਤਲੇ ਪਾਸੇ ਜਿਹੜਾ ਗੁੰਬਦ ਹੈ ਦੂਸਰੀ ਮੰਜ਼ਲ 'ਤੇ, ਇੱਥੇ ਸੰਪਟ ਪਾਠ ਹਮੇਸ਼ਾ ਬਾਬਾ ਜੀ ਪੰਥ ਦੀ ਚੜ੍ਹਦੀ ਕਲਾ ਲਈ ਅਤੇ ਜੇਲ੍ਹਾਂ ਵਿੱਚ ਬੈਠੇ ਸਿੰਘਾਂ ਦੀ ਰਿਹਾਈ ਲਈ ਆਰੰਭ ਕਰਾਈ ਰੱਖਦੇ ਸਨ ਔਰ ਸਿੰਘ ਸਾਹਿਬ ਜੀ ਉਹ ਸੰਪਟ ਪਾਠਾਂ ਦੀ ਸੇਵਾ ਵਿੱਚ ਵੀ ਆਪ ਨਿਸ਼ਕਾਮ ਰੌਲਾ ਲਾਉਂਦੇ ਰਹੇ ਦਿਨ ਰਾਤ ਔਰ ਇੱਥੇ ਬਹੁਤ ਸੇਵਾ ਕੀਤੀ ਇਹਨਾਂ ਨੇ। ਹੋਰ ਵੀ ਸਿੰਘ ਸਾਹਿਬਾਨ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਰਤਮਾਨ ਸਿੰਘ ਸਾਹਿਬਾਨ ਇੱਥੇ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਨਿਭਾ ਕੇ ਗਏ। ਸੋ ਸਿੰਘ ਸਾਹਿਬ ਜੀ ਆਏ ਹੈ ਜਿਉਂ ਆਇਆਂ ਨੂੰ ਸੰਤ ਬਾਬਾ ਗੁਰਭੇਟ ਸਿੰਘ ਜੀ ਖਡਾਲੇ ਵਾਲੇ ਬੁਲਾਰੇ ਸੰਤ ਸਮਾਜ ਉਹ ਵੀ ਪਹੁੰਚੇ ਹੈ ਔਰ ਸਿੱਖ ਪੰਥ ਦੇ ਪ੍ਰਸਿੱਧ ਵਿਦਵਾਨ ਜਿਨ੍ਹਾਂ ਨੂੰ ਅਸੀਂ ਅਚੇਟੇ ਤੌਰ 'ਤੇ ਅੱਜ ਬੇਨਤੀ ਕਰਕੇ ਬੁਲਾਇਆ, ਮਹਾਨ ਵਿਦਵਾਨ ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਨੇ ਵੀ ਬਹੁਤ ਸੁੰਦਰ ਵਿਦਵਤਾ ਭਰਪੂਰ ਗੁਰਮਤ ਦੀਆਂ ਗੁਰਬਾਣੀ ਦੀਆਂ ਵਿਚਾਰਾਂ ਤੁਹਾਨੂੰ ਸਰਵਣ ਕਰਵਾਉਣੀਆਂ, ਉਹ ਵੀ ਪਹੁੰਚ ਚੁੱਕੇ ਹੈ। ਜੀ ਆਇਆਂ ਨੂੰ ਦਾਸ ਦੀ ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬੜੇ ਪ੍ਰੇਮ ਦੇ ਨਾਲ